ਦੇਖਦੇ ਹਾਂ, ਚੈੱਕ ਕਰਦੇ ਹਾਂ ਉਹਦਾ ਕੀ ਬੈਟਰੀ ਟਾਈਮਿੰਗ ਆ, ਕਿਸ ਤਰ੍ਹਾਂ ਦੀ ਪ੍ਰੋਡਕਟ ਆ, ਕਿਹੜੀ ਪ੍ਰੋਡਕਟ ਆ। ਠੀਕ ਆ, ਇਹ ਸਾਰੀ ਚੀਜ਼ਾਂ ਦੇਖਣ ਵਾਸਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਬਿਸਮਿल्लाहिर्रहमानिर्रहीम अस्सलाम वालेकुम जी। मुजम्मल व्लॉग्स 23 ਦੇ ਨਾਲ ਮੈਂ ਮੁਜ਼ੰਮਲ ਮਾਂਗਟ ਤੇ ਅੱਜ ਮੈਂ ਇੱਕ ਚੀਜ਼ ਆਨਲਾਈਨ ਬਾਏ ਕੀਤੀ ਆ, ਅਵਾਨ ਕਮਿਊਨੀਕੇਸ਼ਨ ਫਰੋਮ ਪਿੰਡੀ। ਦੇਖਦੇ ਹਾਂ, ਚੈੱਕ ਕਰਦੇ ਹਾਂ ਉਹਦਾ ਕੀ ਬੈਟਰੀ ਟਾਈਮਿੰਗ ਆ, ਕਿਸ ਤਰ੍ਹਾਂ ਦੀ ਪ੍ਰੋਡਕਟ ਆ, ਕਿਹੜੀ ਪ੍ਰੋਡਕਟ ਆ। ਠੀਕ ਆ, ਇਹ ਸਾਰੀ ਚੀਜ਼ਾਂ ਦੇਖਣ ਵਾਸਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਇਹ ਪਾਰਸਲ ਜੀ ਸਾਨੂੰ ਰਿਸੀਵ ਹੋਇਆ ਅਵਾਨ ਕਮਿਊਨੀਕੇਸ਼ਨ ਦੀ ਤਰਫੋਂ ਤੇ ਇਹਨੂੰ ਖੋਲ੍ਹਦੇ ਆ ਤੇ ਦੇਖਦੇ ਆ ਕਿਹੜੀ ਚੀਜ਼ ਹੈ। ਇਹ ਹੈ ਜੀ ਏਅਰਪੋਡਸ ਜਨਰੇਸ਼ਨ 3। ਇਹਦੀ ਅਨਬਾਕਸਿੰਗ ਕਰਦੇ ਆ ਜੀ। ਇਹਦੇ ਨਾਲ ਇਹ ਇੱਕ ਡਾਟਾ ਕੇਬਲ ਹੈ ਤੇ ਏਅਰਪੋਡਸ, ਇਹ ਦੋ ਚੀਜ਼ਾਂ ਆਉਂਦੀਆਂ ਨੇ ਨਾਲ। ਬਾਕੀ ਇਹਨਾਂ ਦੀ ਇਹ ਬੁੱਕ ਆ ਜਿਹਦੇ ਵਿੱਚ ਇਹਨਾਂ ਨੇ ਸਾਰੀ ਇਨਫੋਰਮੇਸ਼ਨ ਇਹਦੀ ਲਿਖੀ ਹੈ ਡਿਟੇਲ ਦੇ ਵਿੱਚ। ਬੜੀ ਜ਼ਬਰਦਸਤ ਆ। ਤਕਰੀਬਨ 2 ਘੰਟੇ ਹੋ ਗਏ ਨੇ ਮੈਨੂੰ ਯੂਜ਼ ਕਰ ਰਹੇ ਹਾਂ ਤੇ ਹਜੇ ਤੱਕ ਤਾਂ ਦੋਨਾਂ ਦੀ ਬੈਟਰੀ ਟਾਈਮਿੰਗ ਜ਼ਬਰਦਸਤ ਆ। ਠੀਕ ਹੈ, ਮੇਰੇ ਖਿਆਲ 'ਚ ਅਗਰ 2 ਘੰਟੇ ਵੀ ਚੱਲ ਜਾਣ ਤੇ ਬੜੇ ਆ। ਤੇ ਸਾਊਂਡ ਕੁਆਲਿਟੀ ਬਹੁਤ ਆਲਾ ਹੈ ਤੇ ਬੈਟਰੀ ਟਾਈਮਿੰਗ ਵੀ ਹਜੇ ਤੱਕ ਮਤਲਬ ਨੋਟੀਫਿਕੇਸ਼ਨ ਮੈਨੂੰ ਨਹੀਂ ਆਇਆ ਕਿ ਟੜੰਗ ख़त्म ਹੋ ਗਈ ਹੈ। ਹਜੇ ਤੱਕ ਤਾਂ ਫੁੱਲ ਹੀ ਚੱਲ ਰਿਹਾ ਨਿਜ਼ਾਮ। ਬਾਕੀ ਇਨਸ਼ਾਅੱਲਾ ਜੋ ਵੀ ਨੋਟੀਫਿਕੇਸ਼ਨ ਜਿਹਾ ਆਉਂਦਾ ਹੈ ਨਾ, ਤੇ ਇਹ ਸ਼ਸ਼ਕੇ ਜਿਹੜੇ ਨੇ ਇਹ ਬਿਲਕੁਲ ਸੇਮ ਆਈਫੋਨ ਵਾਲੇ ਨੇ ਬਿਲਕੁਲ, ਤੇ ਕੋਈ ਫਰਕ ਨਹੀਂ ਹੈਗਾ ਇਹਨਾਂ ਦੇ ਵਿੱਚ। ਬਿਲਕੁਲ ਸੇਮ ਟੂ ਸੇਮ, ਬਿਲਕੁਲ ਓਰੀਜਨਲ ਰੱਖ ਲਓ, ਇਹ ਰੱਖ ਲਓ, ਸੇਮ ਕੁਆਲਿਟੀ ਸੇਮ ਚੀਜ਼ ਆ। ਜਿਨ੍ਹਾਂ ਭਾਈਆਂ ਦਾ ਬਜਟ ਵਗੈਰਾ ਕੰਮ ਹੈ ਤੇ ਉਹ ਬਿਲਕੁਲ ਇਹਨੂੰ ਪਰਚੇਜ਼ ਕਰ ਸਕਦੇ ਨੇ। ਬੜੀ ਅੱਛੀ ਕੁਆਲਿਟੀ ਹੈ ਤੇ ਇਹਨਾਂ ਦਾ ਪੇਜ ਵੀ ਮੈਂ ਮੈਂਸ਼ਨ ਕਰ ਦਾਂਗਾ, ਇੰਸਟਾਗ੍ਰਾਮ ਵੀ ਮੈਂਸ਼ਨ ਕਰ ਦਾਂਗਾ, ਕੰਟੈਕਟ ਨੰਬਰ ਵੀ ਮੈਂਸ਼ਨ ਕਰ ਦਾਂਗਾ ਅਵਾਨ ਕਮਿਊਨੀਕੇਸ਼ਨ ਦਾ। ਮੈਨੂੰ ਤਾਂ ਇਹਨਾਂ ਦੀ ਕੁਆਲਿਟੀ ਬੜੀ ਜ਼ਬਰਦਸਤ ਬਹੁਤ ਪਸੰਦ ਆਈ ਹੈ ਤੇ ਤੁਸੀਂ ਵੀ ਬਾਏ ਕਰੋ। ਬਾਏ ਕਰਕੇ ਤੇ ਫਿਰ ਕਮੈਂਟਸ ਦੱਸੋ ਕਿਸ ਤਰ੍ਹਾਂ ਲੱਗਿਆ ਤੁਹਾਨੂੰ। ਅੱਛਾ, ਅਵਾਨ ਕਮਿਊਨੀਕੇਸ਼ਨ ਦੀ ਸਭ ਤੋਂ ਜਿਹੜੀ ਅੱਛੀ ਚੀਜ਼ ਲੱਗੀ ਹੈ, ਮੈਂ ਉਹਨਾਂ ਦਾ ਤਕਰੀਬਨ 2 ਸਾਲ ਹੋ ਗਏ ਨੇ ਕਸਟਮਰ ਹਾਂ ਤੇ ਤੁਹਾਡੀ ਚੀਜ਼ 'ਚ ਕੋਈ ਵੀ ਮਸਲਾ, ਕੋਈ ਵੀ ਪ੍ਰੋਬਲਮ ਕਿਸੇ ਕਿਸਮ ਦੀ ਆਉਣੀ ਹੈ, ਤੁਸੀਂ ਜਸਟ ਇੱਕ ਕਾਗਜ਼ ਦੇ ਉੱਤੇ ਰਾਈਟ ਕਰਨਾ ਹੈ ਕਿ ਇਹ ਮਸਲਾ ਆ ਰਿਹਾ, ਠੀਕ ਹੈ, ਇਹ ਪ੍ਰੋਬਲਮ ਆ, ਤੇ ਉਹ ਤੁਹਾਡਾ ਮਸਲਾ ਵੀ ਸੋਲਵ ਕਰਨਗੇ ਤੇ ਤੁਹਾਨੂੰ ਚੀਜ਼ ਵੀ ਰਿਟਰਨ ਕਰਨਗੇ। ਅਗਰ ਵਾਪਸੀ ਤੁਸੀਂ ਪੈਸੇ ਤਾਂ ਖੈਰ ਰਿਟਰਨ ਨਹੀਂ ਕਰਦੇ, ਅਗਰ ਕੋਈ ਮਤਲਬ ਕੁਆਲਿਟੀ ਦੇ ਵਿੱਚ ਜਾਂ ਜਿਹੜੀ ਚੀਜ਼ ਉਹਨਾਂ ਨੇ ਭੇਜੀ ਹੈ ਉਹ ਨਹੀਂ ਵੀ ਹੋਏਗਾ ਤੇ ਇਹ ਪੈਸੇ ਵੀ ਰਿਟਰਨ ਕਰਨਗੇ। ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਪੈਸੇ ਕੋ ਤੁਹਾਨੂੰ ਪੈਸੇ ਰਿਟਰਨ ਕਰਦੇ ਹਾਂ। ਮੇਰੀ 1-2 ਦਫਾ ਪ੍ਰੋਬਲਮ ਆਇਆ, ਮਸਲਾ ਆਇਆ ਤੇ ਮੈਂ ਇਹਨਾਂ ਨੂੰ ਚੀਜ਼ਾਂ ਰਿਟਰਨ ਕੀਤੀਆਂ ਤੇ ਇਹਨਾਂ ਨੇ ਬੜੇ ਕੁਇਕ ਸਰਵਿਸ ਨਾਲ ਮੈਨੂੰ ਬੜੀ ਫਾਸਟ ਇਹਨਾਂ ਨੇ ਰਿਪਲੇਸ ਵੀ ਕਰਕੇ ਦਿੱਤੀਆਂ, ਰਿਟਰਨ ਵੀ ਕਰਕੇ ਦਿੱਤੀਆਂ। ਠੀਕ ਆ, ਤੇ ਇਹਨਾਂ ਨੇ ਮੈਨੂੰ ਕਾਲ ਕੀਤੀ ਕਿ ਅਗਰ ਤੁਸੀਂ ਕੈਸ਼ ਚਾਹੁੰਦੇ ਹੋ ਤਾਂ ਕੈਸ਼ ਵੀ ਰਿਟਰਨ ਹੋ ਜਾਏਗਾ ਤੇ ਮੇਰਾ ਇਹਨਾਂ 'ਤੇ ਬੜਾ ਟਰਸਟ ਆ। ਇਹ ਵਾਚ ਇਹ ਵੀ ਅਵਾਨ ਕਮਿਊਨੀਕੇਸ਼ਨ ਤੋਂ ਲਈ ਆ। ਏਅਰਪੋਡਸ ਉਹਨਾਂ ਨੇ ਮੈਨੂੰ ਭੇਜੇ, ਬਹੁਤ ਅੱਛੀ ਕੁਆਲਿਟੀ ਆ, ਬਹੁਤ ਜ਼ਬਰਦਸਤ ਆ। ਮੈਨੂੰ ਤਾਂ ਬਹੁਤ ਮਜ਼ਾ ਆਇਆ ਯੂਜ਼ ਕਰਕੇ। ਉਮੀਦ ਆ ਤੁਸੀਂ ਵੀ ਲੋਗੇ, ਪਰਚੇਜ਼ ਕਰੋਗੇ ਤੇ ਇਨਸ਼ਾਅੱਲਾ ਤੁਹਾਨੂੰ ਵੀ ਅੱਛਾ ਲੱਗੇਗਾ। ਤੇ ਐਸੀ ਜੀ ਸਾਡਾ ਅੱਜ ਦਾ ਵਲੌਗ। ਉਮੀਦ ਆ ਤੁਹਾਨੂੰ ਸਾਡਾ ਅੱਜ ਦਾ ਵਲੌਗ ਪਸੰਦ ਆਇਆ ਹੋਗਾ ਤੇ ਮਜ਼ੀਦ ਅੱਛੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।